सत श्री अकाल जी सारिया नूं, जिवें कि तुसीं देख रहे हो साडा चैनल मिस्टर एंड मिसिज धनोआ। सो अज असीं घूमण चले आं, ਐਨੀ ਗੈਸ ਕਰੋ ਤੁਸੀਂ ਅਸੀਂ ਕਿੱਥੇ ਚੱਲੇ ਆ? ਅਸੀਂ ਚੱਲੇ ਅੱਜ ਹਿਲ ਸਟੇਸ਼ਨ ਤੇ। ਹਾਂ, ਹਿਲ ਸਟੇਸ਼ਨ ਤੇ। ਤੁਸੀਂ ਕਮੈਂਟ ਕਰਕੇ ਦੱਸਿਓ, ਗੈਸ ਕਰੋ ਅਸੀਂ ਕਿੱਥੇ ਚੱਲੇ ਆ। ਕਮੈਂਟ ਕਰਕੇ ਦੱਸਿਓ, ਪਹਿਲਾਂ ਸੋਚੋ ਮਾਈਂਡ 'ਚ ਵੀ ਅਸੀਂ ਕਿੱਥੇ ਚੱਲੇ ਆ। ਰੀਲੋਕੇਸ਼ਨ ਹੈ, ਆਜੋ ਆਪਾਂ ਇੰਜੋਏ ਕਰਦੇ ਆ ਅੱਜ ਦਾ ਟੂਰ ਸਾਡੇ ਨਾਲ। ਸੋ ਗੁੱਡ ਲੱਕ, ਚੱਲੇ ਆ ਹੁਣ ਅਸੀਂ ਘਰ ਤੋਂ। ਸੋ ਤਿਆਰੀ ਸਾਡੀ ਪੂਰੀ ਆ, ਸਮਾਨ ਰੱਖ ਰਹੇ ਆ ਜੀ। ਸੋ ਪਿੱਛੇ ਤੁਸੀਂ ਦੇਖ ਰਹੇ ਹੋ ਗੱਡੀ ਆਪਣੀ ਤਿਆਰ ਹੈ, ਤੇ ਪਿੱਛੇ ਸਮਾਨ ਕੁੱਕੜੀਆਂ ਵਗੈਰਾ ਪਈਆਂ ਛੱਲੀਆਂ, ਇਹ ਜੱਟਾਂ ਦੇ ਕੰਮ ਇਹ ਜੀ ਹੁੰਦੇ, ਵਿਹੜਿਆਂ 'ਚ ਸਮਾਨ ਖੜਿਆ ਰਹਿੰਦਾ। ਸੋ ਆਜੋ ਆਪਾਂ ਇੰਜੋਏ ਕਰਦੇ ਹਾਂ ਅੱਜ ਦਾ ਟੂਰ। ਹਾਂਜੀ, ਸੋ ਤੁਸੀਂ ਹੁਣ ਰਸਤਾ ਤਾਂ ਵੇਖ ਹੀ ਰਹੇ ਹੋ ਕਿਹੜਾ ਹੈ। ਜਿਹੜੇ ਜਿਹੜੇ ਇਸ ਰਸਤੇ ਨੂੰ ਗਏ ਹੈ ਉਹਨਾਂ ਨੂੰ ਪਤਾ ਹੋਊਗਾ ਵੀ ਅੱਜ ਕਿਹੜੀ ਲੋਕੇਸ਼ਨ 'ਤੇ ਅਸੀਂ ਜਾ ਰਹੇ ਹਾਂ। ਜੋ ਇਸ ਰਸਤੇ ਨੂੰ ਨੋਰਮਲੀ ਜਾਂਦੇ ਰਹਿੰਦੇ ਆ ਬਹੁਤ ਸਾਰੇ ਤਾਂ। ਸੋ ਆਜੋ ਆਪਾਂ ਇੰਜੋਏ ਕਰਦੇ ਹਾਂ ਰਸਤਾ ਵੀ। ਵੈਦਰ ਵਾਲੇ ਇੱਥੇ ਥੋੜ੍ਹਾ ਜਿਹਾ ਗਰਮ ਹੈ, ਟੈਂਪਰੇਚਰ 38 ਦੇ ਕਰੀਬ ਹੈ। ਪਹਾੜ ਸ਼ੁਰੂ ਹੋ ਗਏ ਨੇ। ਸੋ ਦੇਖ ਰਹੇ ਹੋ ਤੁਸੀਂ ਰਸਤਾ ਬਹੁਤ ਸੋਹਣਾ, ਪੂਰਾ ਘੈਂਟ ਬਣਾਇਆ ਹੋਇਆ, ਡਬਲ ਰੋਡ ਹੈ, 4 ਲੇਨ ਅਤੇ ਪਹਾੜਾਂ ਦੇ ਵਿੱਚ ਹੈ। ਗ੍ਰੀਨਰੀ ਤੁਸੀਂ ਦੇਖ ਰਹੇ ਹੋ ਸਾਰੇ। ਸੋ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਅਸੀਂ ਹਲੇ ਚੱਲੇ ਹੀ ਸੀਗੇ, ਨਾਲ ਦੀ ਨਾਲ ਜਾਮ ਲੱਗ ਗਿਆ। ਮੇ ਵੀ ਇੱਥੇ ਐਂਟਰੀ ਹੁੰਦੀ ਹੋਊਗੀ, ਸੋ ਦੇਖਦੇ ਚੱਲ ਕੇ ਕੀ ਆ ਅੱਗੇ। ਸੋ ਪਰਚੀ 'ਤੇ ਐਂਟਰੀ ਸੀਗੀ ਜਿਹੜੀ ਪਿੱਛੇ ਸੀਗੀ ਲੱਗੀ ਹੋਈ। ਸੋ ਆ ਜਾਓ ਆਪਾਂ ਕਰਦੇ ਹਾਂ ਹੁਣ ਰੋਡ ਇੰਜੋਏ। ਸੋ ਹਾਂਜੀ, ਅਸੀਂ ਜਾ ਰਹੇ ਹਾਂ ਪੂਰਾ ਇੰਜੋਏ ਕਰਦੇ। ਲੋਕੇਸ਼ਨ ਜੋ ਰੋਡ 'ਤੇ ਆ ਰਹੀਆਂ ਬਹੁਤ ਸੋਹਣੀਆਂ, ਛੋਟੀ ਛੋਟੀਆਂ ਆ ਰਹੀਆਂ ਪਰ ਬਹੁਤ ਸੋਹਣੀਆਂ, ਫੁੱਲ ਇੰਜੋਏ ਕਰਦੇ ਜਾ ਰਹੇ ਹਾਂ ਅਸੀਂ। ਅੱਜ ਤਾਂ ਖੁਸ਼ੀ ਸਾਹਮਣੇ ਨਹੀਂ ਲੈਂਦੀ, ਇੰਨਾ ਜ਼ਿਆਦਾ ਮਜ਼ਾ ਆ ਰਿਹਾ। ਲੋਕਡਾਊਨ ਤੋਂ ਬਾਅਦ ਅਸੀਂ ਪਹਿਲੀ ਵਾਰ ਚੱਲੇ ਹਾਂ ਘੁੰਮਣ, ਕੁੜੀਆਂ ਸਮਝ ਸਕਦੀਆਂ ਫੀਲਿੰਗ। ਅਸੀਂ ਪਹਿਲੀ ਵਾਰ ਇਕੱਠੇ ਘੁੰਮਣ ਚੱਲੇ ਹਾਂ ਹੁਣ ਆਫਟਰ ਮੈਰਿਜ, ਕਰਦੇ ਹਾਂ ਫੁੱਲ ਇੰਜੋਏ। ਸਾਡੇ ਨਾਲ ਇੱਕ ਹੋਰ ਵੀ ਹੈ, ਸਾਡੇ ਸਰ ਨੇ, ਮੇਰੇ ਆਫਿਸ ਦੇ ਕਲੀਗ ਨੇ। ਟਾਈਮ ਸਾਡਾ ਸੀਗਾ ਸੇਮ, ਪਰ ਉਹ ਆਪਣੇ ਟਾਈਮ ਤੇ ਆ ਗਏ ਤੇ ਮੈਡਮ ਸਾਡੀ ਨਾ 1 ਘੰਟਾ ਸਾਨੂੰ ਲੇਟ ਦਾ। ਹਰ ਵਾਰ ਮੈਨੂੰ ਬਲੇਮ ਕਰਨਾ ਹੁੰਦਾ, ਪਰ ਚਲੋ ਮੰਨ ਲੈਂਦੇ ਆ, ਅੱਜ ਘੁੰਮਣ ਜਾ ਰਹੇ ਆ, ਜੋ ਸਭ ਮਨਜ਼ੂਰ ਹੈ, ਜੋ ਮਰਜ਼ੀ ਕਹੀ ਚਲੋ। ਠੀਕ ਹੈ ਜੀ, ਠੀਕ ਹੈ। ਸੋ ਚਲੋ ਆ ਜਾਓ, ਕਰਦੇ ਆ ਪੂਰਾ ਇੰਜੋਏ, ਤੁਹਾਨੂੰ ਵੀ ਦਿਖਾਉਣੇ ਆ ਨਾਲ ਨਾਲ। ਹਾਂਜੀ, ਪੂਰਾ ਪੂਰਾ ਦਿਖਾਵਾਂਗੇ ਅਸੀਂ। ਲੋਕਾਂ ਦੇ ਬਲੌਗ 4-5 ਮਿੰਟ ਦੇ ਹੁੰਦੇ, ਸਾਡਾ 15-20 ਮਿੰਟ ਦਾ ਬਲੌਗ ਹੁੰਦਾ। ਸੋ ਇੰਜੋਏ ਕਰਿਆ ਕਰੋ, ਪੂਰਾ ਦੇਖਿਆ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੇ ਹਾਲੇ ਤੱਕ ਨਹੀਂ ਸ਼ੇਅਰ ਕਰਿਆ ਸਾਡੀ ਵੀਡੀਓ, ਸ਼ੇਅਰ ਵੀ ਜ਼ਰੂਰ ਕਰੋ, ਕਿਉਂਕਿ ਅਸੀਂ ਨਵੇਂ ਨਵੇਂ ਹੈਗੇ ਹਾਂ, ਸਾਡੇ ਜ਼ਿਆਦਾਤਰ ਨਾ ਵਿਊਜ਼ ਹੋ ਰਹੇ ਹੈ ਨਾ ਸਾਡੇ ਸਬਸਕ੍ਰਾਈਬ ਹੈ ਜ਼ਿਆਦਾ। ਠੀਕ ਹੈ, ਜੇ ਵਧੀਆ ਲੱਗਦੀ ਹੁੰਦੀ ਹੈ ਵੀਡੀਓ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ, ਸਪੋਰਟ ਦੀ ਬਹੁਤ ਬਹੁਤ ਜ਼ਿਆਦਾ ਲੋੜ ਹੈ ਸਪੋਰਟ ਦੀ। ਓਕੇ ਜੀ, ਵਨ ਮੋਰ ਥਿੰਗ, ਤੁਸੀਂ ਸਾਡੀ ਇੰਸਟਾਗ੍ਰਾਮ ID ਹੈ ਉਹ ਵੀ ਤੁਸੀਂ ਫੋਲੋ ਕਰੋ, ਅਗਰ ਸਾਡੀਆਂ ਉੱਤੇ ਨਿਊ ਨਿਊ ਰੀਲਸ ਬਣੀਆਂ ਹੋਈਆਂ ਤੇ ਅਸੀਂ ਹੋਰ ਵੀ ਬਣਾਵਾਂਗੇ ਰੀਲਸ ਦੀਆਂ ਬਹੁਤ ਸਾਰੀਆਂ ਵੀਡੀਓ ਵਾਸਤੇ। ਇੰਸਟਾ ਤੇ ਸਾਨੂੰ ਜਰੂਰ ਫੋਲੋ ਕਰੋ, ਚੁਪਿੰਦਰ ਧਨੋਆ ਮੇਰੀ ID ਆ। ਸੋ ਸਾਡੀ ਫੋਟੋਸ ਤੇ ਮੇਰੇ ਕੱਲੇ ਦੀ ਲੱਗੀ ਹੈ ਪਰ ਸਾਡੀ ਰੀਲਸ ਦੋਨਾਂ ਦੀਆਂ ਇਕੱਠੀਆਂ ਉਸ 'ਚ। ਸੋ ਵੀ ਜਰੂਰ ਦੇਖਿਓ ਤੇ ਦੱਸਿਓ ਕਿਵੇਂ ਲੱਗੀਆਂ, ਕਮੈਂਟ ਕਰਿਆ ਕਰੋ ਕਿੱਦਾਂ ਦੀ ਲੱਗਦੀ ਹੈ ਚੀਜ਼, ਮਤਲਬ ਹੋਰ ਵਧੀਆ ਵਧੀਆ ਕੀ ਨਹੀਂ ਵਧੀਆ, ਅਸੀਂ ਕੀ ਹੋਰ ਕਰੀਏ। ਹਾਂ, ਵਧੀਆ ਬਣਾਉਣ ਲਈ ਹੋਰ ਕੁਝ ਕੀ ਕਰਨਾ ਚਾਹੀਦਾ ਸਾਨੂੰ, ਸਾਨੂੰ ਆਈਡੀਆ ਦਿਆ ਕਰੋ। ਸਾਡਾ ਐਕਚੁਅਲੀ ਜੋ ਬਲੌਗ ਹੈ ਉਹ ਸਾਡਾ ਫਸਟ ਤਾਂ ਤਕਰੀਬਨ ਹੁਣ ਹੈ, ਉਦੋਂ ਤਾਂ ਅਸੀਂ ਵੈਸੇ ਹੀ ਇੱਕ ਟਰਾਈ ਕਰੀ ਸੀਗੀ ਵੀ ਦੇਖੀਏ ਸਭ ਤੋਂ ਸਾਡਾ ਕੁਝ ਬਣ ਸਕਦਾ, ਅਸੀਂ ਬਣਾ ਸਕਦੇ ਹਾਂ ਜਾਂ ਨਹੀਂ। ਸੋ ਕੋਈ ਬਹੁਤ ਬੜੀ ਗੱਲ ਨਹੀਂ ਹੈਗੀ, ਅੱਜ ਅਸੀਂ ਘੁੰਮਣ ਜਾਣਾ ਸੀਗਾ ਅਤੇ ਲੋਕੇਸ਼ਨ ਬਹੁਤ ਸੋਹਣੀ ਆਈ ਹੋਈ ਹੈ ਸਾਹਮਣੇ, ਅਤੇ ਤਾਂ ਕਿ ਅੱਜ ਸੋਚਿਆ ਵੀ ਅੱਜ ਅਸੀਂ ਪ੍ਰੋਪਰ ਬਲੌਗ ਅੱਜ ਬਣਾਵਾਂਗੇ ਅਸੀਂ। ਠੀਕ ਹੈ ਜੀ, ਬਹੁਤ ਸਾਰੀਆਂ ਕੈਮਰੇ ਦੀਆਂ ਲਿਮਿਟੇਸ਼ਨ ਆ ਜਾਂਦੀਆਂ ਵੀਡੀਓ 'ਚ ਬਣਾਉਣੇ 'ਚ, ਐਡੀਟਿੰਗ 'ਚ ਆ ਜਾਂਦੀਆਂ। ਤੁਸੀਂ ਦੇਖਦੇ ਹੋ ਕਈ ਵਾਰ ਸਾਨੂੰ ਪਤਾ ਨਹੀਂ ਸੀਗਾ ਵੀ ਫੋਨ 'ਤੇ ਵੀਡੀਓ ਕਿੱਦਾਂ ਬਣਾਈ ਦੀ ਹੈ ਨਾ, ਅਤੇ ਹੁਣ ਜੋ ਬਲੌਗ ਹੋਊਗਾ ਹੁਣ ਉਹ ਪ੍ਰੋਪਰ ਪੂਰਾ ਫੁੱਲ ਸਕਰੀਨ ਦੇਖਣ 'ਚ ਮਿਲੂਗਾ ਸਾਡਾ। ਸੋ ਠੀਕ ਹੈ ਜੀ, ਕਰਦੇ ਹਾਂ ਇੰਜੋਏ। ਅਸੀਂ ਥੋੜ੍ਹੀ ਜਿਹੀ ਸਪੈਂਡਿੰਗ ਕਰੀ ਹੈ, ਸੋ ਸਪੈਂਡਿੰਗ ਤਾਂ ਕੋਈ ਖਾਸ ਨਹੀਂ, ਨੋਰਮਲ ਹੈ, ਬੰਦੇ ਦੀ ਲੋੜ ਪੈਂਦੀ ਸੀਗੀ ਉਹਦੇ ਵਾਸਤੇ ਸਾਨੂੰ ਸਟੈਂਡ ਲੈਣਾ ਪਿਆ, ਤਾਂ ਕਰਕੇ ਰੀਲਸ ਅੱਜ ਅਸੀਂ ਦੱਬ ਕੇ ਬਣਾਵਾਂਗੇ। ਜੋ ਸਾਡੀ ਲੋਕੇਸ਼ਨ ਹੈ ਹੋਟਲ ਦੀ,
ਅਲਟੀਮੇਟ ਆ ਤੁਸੀਂ ਦੇਖੋਗੇ ਪ੍ਰੋਪਰ ਤੁਹਾਨੂੰ ਸਾਰਾ ਅਪਡੇਟ ਕਰੂੰਗੇ ਲੋਕੇਸ਼ਨ ਤੁਸੀਂ ਦੇਖ ਰਹੇ ਹੋ ਰੋਡ ਤੇ ਕਿੱਦਾਂ ਦੀ ਹੈ ਕੰਨ ਜੇ ਬੰਦ ਹੋਣ ਲੱਗ ਗਏ ਕਿਉਂਕਿ ਪਹਾੜਾਂ ਚ ਆ ਕੇ ਥੋੜਾ ਜਿਹਾ ਆਪਾਂ ਜਿਹੜੇ ਪੰਦਰੇ ਏਰੀਏ ਚ ਰਹਿੰਦੇ ਉਹਨਾਂ ਦਾ ਚੱਕਰ ਪੈਂਦਾ ਹੈ ਕੰਨ ਜੇ ਬੰਦ ਹੋਣ ਲੱਗ ਗਏ ਥੋੜੇ ਥੋੜੇ ਮੇਰੇ ਥੋੜੇ ਵੀ ਹੋਣ ਲੱਗ ਗਏ ਨਹੀਂ ਮੈਂ ਤਾਂ ਫੁੱਲ ਇੰਜੋਏ ਕਰਦੀ ਹਾਂ ਮੇਰੇ ਥੋੜੇ ਜਿਹੇ ਕੰਨ ਜੇ ਬੰਦ ਹੋਣ ਲੱਗ ਗਏ ਆਪਾਂ ਐਨ ਕੈਮ ਹੈ ਕੈਮ ਰੋਕ ਤੂੰ ਕਹਿੰਦਾ ਮਾਲ ਖਾਦਾ ਹੋਇਆ ਕੈਮ ਚਲੋ ਠੀਕ ਹੈ ਵਧੀਆ ਕੈਮ ਹੋਣਾ ਚਾਹੀਦਾ ਬੰਦਾ ਪੂਰਾ ਸੋ ਅਸੀਂ ਹੁਣ ਕ੍ਰੋਸ ਕਰ ਰਹੇ ਹਾਂ लोकेशन तुहानू फिर दसांगे जो कोई गैस करूगा हाँ जी देख रहे हो फिर मौसम किदां हिल एरिया देख रहे हो किन्ना सोहना है बल्ले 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 लकड़ दे भंडार असीं इंजॉय करदे जा रहे हैं बहुत खांदे पींदे जा रहे हैं ते असीं ना ਬਾਹਰੋਂ ਲੈਣਾ ਥੋੜ੍ਹਾ ਜਿਹਾ ਅਵੋਇਡ ਕੀਤਾ ਕਿਉਂਕਿ ਕੋਵਿਡ-19 ਕਰਕੇ ਰਿਸਕੀ ਹੈ ਤਾਂ ਕਰਕੇ ਅਸੀਂ ਆਪਣਾ ਖਾਣਾ ਪੀਣਾ ਸਾਰਾ ਮੈਕਸੀਮਮ ਸਮਾਨ ਨਾਲ ਲੈ ਕੇ ਆਏ ਹੋਏ ਹਾਂ ਮੌਸਮ ਦੇਖ ਰਹੇ ਹੋ ਤੁਸੀਂ ਬੱਦਲ ਕਿੰਨੇ ਸੋਹਣੇ ਹੈ ਗ੍ਰੀਨਰੀ ਬਹੁਤ ਜ਼ਿਆਦਾ ਇੱਥੇ ਕਾਫ਼ੀ ਜ਼ਿਆਦਾ ਮਸ਼ਹੂਰ ਸ਼ਹਿਰ ਹੈ जे किसी थोड़ी बहुत नॉलेज है तो 1952 के 1950 तो 52 टाइम के राजधानी भी रह चुकी है जो पार्टीशन हुई थी देश की उदों की गल है चलो देखते हैं गैस कौन कौन कर दा बहुत सोहना व्यू है बहुत सोहना सो असीं इंजॉय कर रहे हैं बहुत ज्यादा ਚਾਹ ਪਾਣੀ ਪੀ ਲਿਆ ਸੀ ਕੈਮ ਹੋ ਗਏ ਪੂਰੇ ਫੁੱਲ એનર્ਜੀ ਹਾਂ ਸੋ ਵੈਸੇ ਵੀ ਅਸੀਂ ਪਹੁੰਚਣੇ ਵਾਲੇ ਆ ਹਾਂ ਸੋ ਤੁਸੀਂ ਦੇਖ ਸਕਦੇ ਆ 12 ਮਿੰਟਸ ਆਰ ਲੈਫਟ ਸੋ ਵੀ ਆਰ ਵੈਰੀ ਐਕਸਾਈਟਡ ਟੂ ਮੱਚ ਹਾਂਜੀ ਅਸੀਂ ਹੋਟਲ ਦੇ ਬਿਲਕੁਲ ਨੇੜੇ ਆ ਤੇ ਅਸੀਂ ਹੋਟਲ ਦਿਖਾ ਰਹੇ ਆ ਸਾਡਾ ਕਿੱਥੇ ਆ ਉਹ ਟੋਟਲੀ ਟੌਪ ਤੇ ਆ ਪੂਰਾ ਸਾਹਮਣੇ ਦਿਖ ਰਿਹਾ ਤੁਹਾਨੂੰ ਉੱਤੇ ਗ੍ਰੀਨ ਜੀ ਛੱਤ ਦਿਖ ਰਹੀ ਹੈ ਜਿਹਦੀ ਟੋਟਲੀ ਜੋ ਪੂਰੀ ਸ਼ਿਮਲੇ ਦੀ ਟੌਪ ਦੀ ਪਹਾੜੀ ਹੈ ਸੋ ਹੁਣ ਅਸੀਂ ਮੁੜ ਗਏ ਹਾਂ ਹੋਟਲ ਵੱਲ ਨੂੰ ਕਾਫੀ ਚੜ੍ਹਾਈ ਹੈ ਕਾਫੀ ਚੜ੍ਹਾਈ ਹੈ ਪਹਿਲੇ ਗੇਅਰ 'ਚ ਗੱਡੀ ਚੜ੍ਹਦੀ ਹੈ ਪੂਰੀ ਇੰਨੀ ਸੋਹਣੀ ਲੋਕੇਸ਼ਨ ਹੈ ਅਸੀਂ ਪਹਾੜੀ ਦੇ ਪੂਰਾ ਟੌਪ ਤੇ ਆ ਚੁੱਕੇ ਹਾਂ ਹੋਟਲ ਤੁਹਾਨੂੰ ਦਿਖਾਉਂਦੇ ਹਾਂ ਓ ਮਾਈ ਗੋਡ ਰਾਈਟ ਇਹ देखो हुण दिख रहा ना उपर ग्रीन ग्रीन जा दिख रहा ना तुहानू यह हैगी है एंट्री सो हुण एंट्री देख रहे हो तुसी होटल दी जबरदस्त एंट्री है पूरी चढ़ाई भी काफी है असीं ट्राई करदे आ कैमरा घट तो घट हिले क्योंकि गड्डी दे जिहड़े थले इन्होंने लाई हुई है सड़क ते काफी पहुंच चुके हैं अपनी डेस्टिनेशन ते होटल का नाम हैगा पिस्टन पीक राइट पिस्टन पीक अंग्रेजी अपनी थानू पता सो ये लोकेशन हैगी है शिमला क्रॉस करके नाल तेरा ते टॉप ते लोकेशन है ये सो गड्डी हुण ये कहिंदे भी गड्डी एंटर होने तो पहला सैनिटाइज होएगी सारी गड्डी सैनिटाइज कर रहे हैं